ਚਾਹੀ ਪੇੜ ਪੂੜ ਤੋਂ ਲੱਥਾ ਹੋਣਾ ਨਾ ਯਾਰ ਇੱਥੇ ਤੇ ਵਧੀਆ ਰਸਤੇ ਤੇ ਜਾਂਦੇ ਜਾਂਦੇ ਇਦਾਂ ਹੀ ਅੰਬ ਲੱਭ ਜਾਂਦੇ ਆ ਹੁਣ ਆਪਾਂ ਕਿੱਥੇ ਚੱਲੇ ਆ ਹੁਣ ਚੱਲੇ ਆਪਾਂ ਪਾਪੇ ਦੇ ਨਾਨਕੇ ਪਿੰਡ ਤੇ ਤੁਹਾਡੇ ਕੀ ਲੱਗੇ ਮੇਰੇ ਨਾਨਕੇ ਬਸ ਫਿਰ ਨਾਨਕੇ ਤੋ ਫਾਈਨ ਲਈ ਆਪਾਂ ਪਹੁੰਚ ਗਏ ਆ ਮਮਾ ਹੀ ਪੈਰ ਪਣਾ ਉਹ ਦੇਖਿਆ मतलब मजा आया इत्थे आके बहुत जिवें ना चेंज चेंज लगा शहर च रहिदा ते पिंड च बहुत डिफरेंस है इत्थे खुला खुला सारे आंदे जांदे आ बहुत वधिया लगा ते हुण आपां जिवें कि तुहानूं दस्सिया सी कि पापा दे चाची जी आ उन्हां दे घरे आए सी ते नाल वाला घर जिथे पापा होणी पापा दा बर्थ प्लेस सी हुण आपां पापा दे मामा जी दे घरे चलने आ ते साडे की लगे हो मामा जी लगे मेरे साडे भी मामा जी हां ते आपां उन्हां दे घरे चलने आ अज अज आपां इधरों जा रहे हां पैकिंग वगैरह कर ली है रेडी भी हो चुके आ ते बस आपां थोड़ी देर च इधरों निकलण लगे आ चाह पीनी है बस ब्रेकफास्ट आपां सवेरे कर लिया सी जिवें कि तुहानूं पता कि पिंड च ब्रेकफास्ट भी जल्दी कर लैंदे आ ते उस हिसाब नाल जल्दी कर लिया सी हुण चाह वगैरह पी के बस आपां निकलदे आ बस हुण आ करना है अंजल ना क्या अंजल अंजल हां जी अंजल ना दस रियाड़ी भुली जाना मैनूं तू पुछ किरे ना पुछन दी चंगा बॉस आया तू भी नाल ही लालू आए कुछ नहीं होंदा हुण आपां थोड़ी देर घरों निकल गए ही ते हुण आपां थोड़ी देर लई बहना वा चाचे घर मतलब कि पापा दे चाचे घर ते मेरे दादे घर ते उत्थे चले आ ते टन्नू मैं मम्मी पापा दसो सारे जने सोहने लगन दे ना मैं तो ज्यादा सोहना लगन दे मैनूं पता वा ते पापा अगे जांदे हुण रस्ता बड़ा थोड़ा जिहा डेंजरस हैगा थोड़ा कच्चा कच्चा रस्ता है रस्ता थोड़ा कच्चा कच्चा हैगा इत्थों जाणा पैणा सानूं अज मैं बूट नहीं पाए चप्पलां पाईआं क्योंकि गर्मी बहुत ज्यादा वा इत्थे मैं सोचिआ पहिलां हिमाचल ठंड होगी बट नहीं गर्मी आ ध्यान नाल ਸਾਨੂੰ ਅੰਬ ਲੱਭਾ ਇੱਥੇ ਹੀ ਗਾਹੀ ਪੇੜ ਪੂੜ ਤੋਂ ਲੱਥਾ ਹੋਣਾ ਨਾ ਯਾਰ ਇੱਥੇ ਤੇ ਵਧੀਆ ਰਸਤੇ ਤੇ ਜਾਂਦੇ ਜਾਂਦੇ ਇਦਾਂ ਹੀ ਅੰਬ ਲੱਭ ਜਾਂਦੇ ਆ ਆ ਵਾਧੂ ਗਏ ਸਾਨੂੰ ਸਪੈਸ਼ਲ ਆ ਗਾਣੇ ਕੰਬ ਦਾ ਪੇੜ ਹਾਂ ਇੱਥੇ ਮਤਲਬ ਇਦਾਂ ਹੀ ਲੱਭ ਜਾਂਦੇ ਆ ਮੰਮਾ ਨੇ ਤੇ ਮੇਰੇ ਤੇ ਵੈਸੇ ਮੈਂਗੋ ਫੇਵਰੇਟ ਹੈਗੇ ਆ ਛੇ ਉਹ ਗਾ ਹੁਣ ਆ ਗਿਆ ਘਰ ਦਾਦਾ ਜੀ ਦਾ ਹੁਣ ਇੱਥੇ ਮਿਲ ਕੇ ਫਿਰ ਆਪਾਂ ਜਾਣਾ ਫਿਰ ਕਿੱਥੇ ਜਾਣਾ ਫਿਰ ਆਪਾਂ ਜਾਣਾ ਨੰਗਲ ਮਾਮੇ ਦੇ ਘਰ ਓਕੇ ਸੋ ਗਾਇਸ ਆਪਾਂ ਇੱਥੇ ਆ ਚੁੱਕੇ ਸੀ ਹੁਣ ਤੁਹਾਨੂੰ ਆਪਾਂ ਸਾਰਾ ਘਰ ਦਿਖਾਉਂਦੇ ਆ ਹੈ ਸਾਰਾ ਘਰ ਦਿਖਾਈਏ ਇਹ ਤਾਂ ਆਊਟਰ ਪਾਰਟ ਹੀ ਹੈਗਾ ਵਾ ਬਾਹਰ ਵਾਲੀ ਸਾਈਡ ਮਤਲਬ ਐਂਟਰੈਂਸ सामने बाबा बालक नाथ जी का मंदिर भी है ते इधर पानी दा टैंक लगाया मकी इहदे अंदर हैगा देखो ये इहदे अंदर पानी हैगा सारा जमा किया पूरे इत्थे ते उपर शैडो भी लाई इन्होंने ते ते दादी जी गए अपने एक होर दिखाने चीज़
किचन सारा समान रखा है पिंड च दिंदे आ कोठा व्यू भी बड़ा घेंट आ जिन्ना मर्जी मीह आए पर साढ़े ते पानी नहीं पऊगा चलिए थले हम चले पापे दे नानके पिंड तुहाडे की लगे बस फिर साडे मामे घर मेरी दादी दे पेके ते मेरे मामा ही लगे A few moments later. ਪਾਪਾ ਸਮਾਨ ਲਿਤਾ ਹੁਣੇ ਆਪਾਂ ਇਹੀ ਦੁੱਧਪੁਰ ਆਪਾਂ ਕਹਿੰਦੇ ਚਲੋ ਕੁਝ ਖਾਣ ਪੀਣ ਵਾਸਤੇ ਲੈ ਜਾਈਏ ਹਨਾ ਮਠਾਈ ਵੀ ਲੈ ਲਈ ਆਪਾਂ ਤੇ ਕਿਟਕੈਟ ਚੌਕਲੇਟ ਇੱਥੇ ਕੀ ਕੀ ਚਨੇ ਤੇ ਨਾਲ ਮੂੰਗਫਲੀ ਕੀ ਕੀ ਲੈ ਰਹੇ ਸੀ ਚਨੇ ਮੂੰਗਫਲੀ ਤੇ ਉਹ ਜਿਹੜੇ ਹੁੰਦੇ ਮੱਕੀ ਦੇ ਦਾਣੇ ਇੱਧਰ ਲੈਂਦੇ ਪਏ ਸੀ ਪਾਪਾ ਆਪਾਂ ਇੱਥੇ ਥੋੜ੍ਹੀ ਦੇਰ ਰੁਕੇ ਸੀ ਅਤੇ ਬਸ ਹੁਣ ਆਪਾਂ ਇਹ ਲੈ ਕੇ ਅਤੇ ਸਿੱਧਾ ਫਿਰ ਉੱਥੇ ਪਹੁੰਚਦੇ ਹਾਂ ਆ ਗਏ ਆਹ ਕੀ ਲੈ ਕੇ ਆਏ ਓ ਹੋ ਆਹ ਤਾਂ ਖਾਈਦੇ ਹੁੰਦੇ ਸੀ ਨਾ ਛੋਟੇ ਹੁੰਦੇ ਬੜੀ ਦੇਰ ਹੋ ਗਈ ਖਾਧੇ ਨਹੀਂ ਪਾਪੜ ਆ ਨਾ ਪਾਪੜ ਫਿੰਗਰਸ 'ਚ ਪਾ ਕੇ ਖਾਈਦੇ ਹੁੰਦੇ ਸੀ ਪੰਜੋ ਫਿੰਗਰਸ 'ਚ ਆਹ ਪਾ ਲਈਦਾ ਸੀ ਫਿਰ ਖਾਈਦਾ ਸੀ ਬਾਕੀ ਸਮਾਨ ਵੀ ਲੈ ਆਇਆ ਪਾਪਾ ਚਲੋ ਫਿਰ ਹੁਣ ਆਪਾਂ ਚੱਲਦੇ ਆ ਆ ਕੀ ਕਰਨੀ ਆ ਉਦਾਂ ਮੈਂ ਦੱਸ ਰਹੀ ਆ ਕਿ ਇਦਾਂ ਖਾਈਦਾ ਸੀ ਨਾ ਨਿੱਕੇ ਹੁੰਦੇ ਸਾਰੀਆਂ ਫਿੰਗਰਸ ਤੇ ਪਾ ਲੈਣਾ ਆ ਵੀ ਆਪਣੇ ਥੋੜੇ ਰਹਿ ਗਏ ਆ ਇੱਕ ਹੋਰ ਪੈਕਟ ਹੈਗਾ ਨਾ ਹੂੰ ਪਹੁੰਚ ਲਈ ਆ ਪਾਪਾ ਪਹੁੰਚ ਗਏ ਆ ਮਮਾ ਹੀ ਵੇਰ ਬਣਾ ਉਹ ਦੇਖਿਆ ਆ ਜਾ बस ठीक तुम सुनाओ समान बाद नमस्ते की हाल चाल थोड़ी ओखा लगता ना फिर बट ए कि जिदा भी है ना मजा बहुत आ रहा पिंड च रह के ਉੱਥੇ ਇਹ ਕਿ ਆਪਣੇ ਘਰੋਂ ਨਿਕਲੋ ਜਿਵੇਂ ਗਲੀ ਆ ਖੁੱਲ੍ਹਾ ਖੁੱਲ੍ਹਾ ਨਹੀਂ ਗਾ ਸ਼ਹਿਰਾਂ 'ਚ ਜਿਵੇਂ ਖੁੱਲ੍ਹਾ ਖੁੱਲ੍ਹਾ ਸਿਸਟਮ ਨਹੀਂ ਹੁੰਦਾ ਅਤੇ ਇੱਥੇ ਪਿੰਡ ਆ ਨਾ ਅਤੇ ਇੱਥੇ ਘਰਾਂ ਦੇ ਬਾਹਰ ਇੰਨੇ ਖੁੱਲ੍ਹੇ ਖੁੱਲ੍ਹੇ ਵਿਹੜੇ ਆ ਹਰਿਆਲੀ ਆ ਪੇੜ ਵਗੈਰਾ ਵਾ ਮਤਲਬ ਬੜੀ ਵਧੀਆ ਵਧੀਆ ਲੋਕੇਸ਼ਨ ਆ ਅਤੇ ਇਹਨਾਂ ਦੇ ਵੀ ਬਾਹਰ ਬਹੁਤ ਸੋਹਣੀ ਲੋਕੇਸ਼ਨ ਹੈਗੀ ਆ ਛੋਟਾ ਵੀ ਲੱਗਾ ਆ ਹਲੇ ਵੈਸੇ ਦੁਪਹਿਰ ਦੇ 1 ਵਜੇ ਆ ਜਦੋਂ ਸ਼ਾਮ ਜੀ ਹੋਏਗੀ ਨਾ 5-6 ਫਿਰ ਆਪਾਂ ਵੀਡੀਓਜ਼ ਬਣਾਵਾਂਗੇ ਠੀਕ ਹੈ ਤੇ ਤੁਹਾਨੂੰ ਵੀ ਦਿਖਾਵਾਂਗੇ ਲੋਕੇਸ਼ਨ ਬਾਹਰ ਦੀ ਲੋਕੇਸ਼ਨ ਸੋਹਣੀ ਸੋਹਣੀ ਤੇ ਇੰਸਟਾ ਦੀ ਆਈਡੀ ਤੇ ਤੁਹਾਨੂੰ ਪਤਾ ਹੀ ਆ ਉੱਤੇ ਤੁਹਾਨੂੰ ਰੀਲਸ ਮਿਲਣਗੀਆਂ ਵੇਖਣ ਨੂੰ ਬਾਈ ਸਾਡਾ ਲੰਚ ਦਾ ਟਾਈਮ ਹੋ ਗਿਆ ਤੇ ਟੁੰਨੂ ਸਿਰਫ ਚਾਵਲ ਖਾਊਗਾ ਤੇ ਮੈਂ ਇਕੱਲੀ ਚਪਾਤੀ ਕਿਉਂਕਿ ਤੁਸੀਂ ਚਾਵਲ ਨਹੀਂ ਨਾ ਖਾਂਦੇ ਹੂੰ ਤੇ ਨਾਲ ਰਾਜਮਾਹ ਵਾ ਸ਼ਿਮਲਾ ਮਿਰਚ ਤੇ ਦਹੀਂ ਆ ਪਕੌੜੀਆਂ ਵਾਲਾ ਦਹੀਂ ਤੇ ਵੈਸੇ ਮੇਰਾ ਵੀ ਫੇਵਰੇਟ ਆ ਖਾਈਏ ਚਲੋ ਬਾਈ ਦਾ ਪਰ ਰੋਟੀ ਖਾ ਕੇ ਤੇ ਕੋਠੇ ਆਏ ਸੀ ਸੋ ਆਹ ਵਾ ਲੋਕੇਸ਼ਨ ਬਹੁਤ ਸੋਹਣੀ ਆ ਹੈਨਾ
चाचा जी कुड़ी आ। हेलो हाय ते कर दे व्लॉग वेदी ते होनी है तू है हेलो हाय नहीं करनी तू भी आएगी व्लॉग में फिर ए थोड़ी शर्मांदी भी है शामी बनावांगे इस लोकेशन ते वीडियोस थोड़ी धूप कर जे ना धूप बहुत हैगी आ। सो गाइस शाम हो चुकी सी ते आपा वीडियोस बनान आ गए सीगे ते थोड़ियां जियां आपा ऊपर बना के आए आ ते थोड़ियां जी आपा ओ उत्थे पिंक ते बैठ के बनानी आ ते काओ ਤੁੰਨੂ ਉਹ ਵੇਖੋ ਕਾਉ ਤੇ ਉਹਦਾ ਬੇਬੀ ਜਿੱਥੇ ਲੈ ਜਾ ਹਾਂਜੀ ਉਹ ਵੇਖੋ ਮੰਮਾ ਮੈਂਗੋ ਲੱਭਣ ਦੇ ਆ ਉਹ ਤੋੜਨ ਦੇ ਆ ਹਾਂ ਇਹ ਉਹ ਰੇ ਮੰਮਾ ਮੈਂਗੋ ਲੱਭਦੇ ਪਏ ਕਿਉਂਕਿ ਉੱਪਰ ਬਹੁਤ ਸਾਰੇ ਟ੍ਰੀਜ਼ ਹੈਗੇ ਆ ਨਾ ਮੈਂਗੋ ਦੇ ਤੇ ਕਿੰਨੇ ਸਾਰੇ ਮੈਂਗੋ ਨੀਚੇ ਡਿੱਗ ਗਏ ਹੁੰਦੇ ਆ ਤੇ ਫਿਰ ਮੰਮਾ ਵੇਖ ਰਿਆ ਕਿਉਂਕਿ ਮੰਮਾ ਦੇ ਫੇਵਰੇਟ ਹੈਗੇ ਆ ਮੇਰੇ ਵੀ ਨਾਲ ਤੇ ਯਾਰ ਮੈਨੂੰ ਕਾਉ ਦਾ ਬੇਬੀ ਬੜਾ ਕਿਊਟ ਲੱਗਦਾ ਪਿਆ ਜਾ ਕੇ ਮਿਲ ਕੇ ਆਈਏ ਚੱਲ ਚਲੋ ਸੋ ਗਾਇਜ਼ ਹੁਣ ਮੈਂ ਤੇ ਝੂੜੇ ਲੈਣੇ ਆਂ ਤੇ ਆਪਾਂ ਵੀਡੀਓ ਉੱਥੋਂ ਦੀ ਬਣਾਉਂਦੇ ਆਂ ਹੈਲੋ ਬਾਣੀ ਹੁਣ ਬੋਲੀ ਓਏ ਪਹਿਲਾਂ ਨਹੀਂ ਬੋਲਣ ਦੀ ਸੀ ਠੀਕ ਆ ਸਹੀ ਬਣੀ ਵੀਡੀਓ ਚੱਲ ਠੀਕ ਆ ਨਹੀਂ ਇਧਰ ਹੀ ਰਹਤਾ ਹੈ ਪੰਜਾਬੀ ਚ ਬੋਲਾ ਸ਼ਾਮੀ ਖੋਲ ਦਿੰਦੇ ਆ ਹਾਂਜੀ ਸ਼ਾਮੀ ਖੋਲ ਦਿੰਦੇ ਆ ਸ਼ਾਮੀ ਖੋਲ ਦਿੰਦੇ ਆ ਠੀਕ ਆ ਇਹਦਾ ਨਾਮ ਕੀ ਆ ਜੈਕਸਨ ਪੈਂਦਾ ਤੇ ਨਹੀਂ चलो उधर ही पिंक ते जाके बनाने झूले ते ਉੱਥੇ ਵਿਊ ਵਗੈਰਾ ਬੜਾ ਘੈਂਟ ਆਂਦਾ ਪਾਪਾ ਕਹਿੰਦੇ ਉੱਥੇ ਜਾ ਕੇ ਵੀਡੀਓਸ ਬਣਾਓ ਤੇ ਆਪਾਂ ਹੁਣ ਚੱਲੇ ਆ ਬੱਚੇ ਵੀ ਆ ਰਹੇ ਆ ਉਹ ਆ ਗਏ ਆਇਓ ਚੀਨਮੀਨ ਹੁਣ ਇਹ ਕਹਿੰਦੀ ਹਾਏ ਗਾਇਜ਼ ਪਹਿਲਾਂ ਨਹੀਂ ਬੋਲਣਦੀ ਸੀ ਆਹੋ ਸੋ ਮੈਂ ਪਾਪਾ ਐਂਜਲ ਤੇ ਚਾਚੂ ਜਾਂਦੇ ਆ ਤੇ ਬੱਚੇ ਛੋਟੇ ਛੋਟੇ ਤੇ ਉਹਨਾਂ ਦੇ ਆ ਬੇਟੀ ਆ ਆਓ ਗਾਇਜ਼ ਆਪਾਂ ਆ ਗਏ ਆ ਤੇ ਸਾਨੂੰ ਆ ਵਿਊ ਬਹੁਤ ਸੋਹਣਾ ਲੱਗਾ ਤੇ ਆਪਾਂ ਇੱਥੇ ਗੱਡੀ ਖਲਾਰ ਲਈ ਪਾਪਾ ਹਣੀ ਪਿੱਛੇ ਹੈਗੇ ਆ ਹੁਣ ਆਪਾਂ ਇੱਥੇ ਵੀਡੀਓ ਸੁਣਾਉਣੇ ਇੱਕ ਦੋ ਠੀਕ ਹੈ ਬਣਾਈਏ ਸਵਾ ਚਾਚੇ ਦਾ ਮੁੰਡਾ ਬਣਾਉਂਦਾ ਵੀਡੀਓ ਇਹਨੂੰ ਨਹੀਂ ਆਉਂਦੀ ਵੀਡੀਓ ਬਣਾਉਣੀ ਤੈਨੂੰ ਵੀਡੀਓ ਨਹੀਂ ਨਾ ਆਉਂਦੀ ਬਣਾਉਣੀ ਕਿਉਂ ਸਿੱਖੋ ਨਾ ਚਲੋ ਹੁਣ ਆਪਾਂ ਵੀਡੀਓ ਸੁਣਾਈਏ ਫਿਰ ਚਲੋ ਸੋ ਗਾਇਜ਼ ਲੋਕੇਸ਼ਨ ਬਹੁਤ ਹੀ ਜ਼ਿਆਦਾ ਘੈਂਟ ਸੀ ਤੇ ਵੀਡੀਓਜ਼ ਵੀ ਇੰਨੀਆਂ ਸੋਹਣੀਆਂ ਬਣੀਆਂ ਨਾ ਤੁਸੀਂ ਇੰਸਟਾ ਤੇ ਰੀਲਸ ਤੇ ਵੇਖਿਓ ਘੈਂਟ ਬਣੀਆਂ ਤੇ ਬਹਿ ਜਗੇ ਹੁਣ ਆਪਾਂ ਨਾ ਉੱਪਰ ਚੱਲਿਆ ਇੱਕ ਹੋਰ ਲੋਕੇਸ਼ਨ ਤੇ ਚਲੋ ਇੱਥੇ ਆਏ ਆਪਾਂ ਹੈ ਪਾਪਾ ਜੀ ਉੱਪਰ ਆਏ ਆ ਸਲਾਟ ਤੇ ਦਾ ਟੈਂਕ ਦਾ ਟੈਂਕ ਪਾਣੀ ਦਾ ਅੱਛਾ ਟੈਂਕ ਦਾ ਸਾਰਾ ਅੱਛਾ ਮਤਲਬ ਇਧਰੋਂ ਦੀ ਸਾਰੇ ਪਿੰਡ ਨੂੰ ਸਪਲਾਈ ਹੁੰਦਾ ਓਕੇ ਸੋ ਇਧਰੋਂ ਦੀ ਪਾਣੀ ਸਾਰੇ ਪਿੰਡ ਨੂੰ ਸਪਲਾਈ ਹੁੰਦਾ अंदर सारा पानी पानी है वाजा दे ਪਰ ਉਹ ਸਾਹਮਣੇ ਨਹੀਂ ਆਉਂਦੇ ਤੁਹਾਨੂੰ ਪਤਾ ਜੰਗਲ ਚ ਹੁੰਦੇ ਜ਼ਿਆਦਾ ਹੁਣ ਆਪਾਂ ਚੱਲੇ ਆ ਵਾਪਸ ਤੇ ਆਪਾਂ ਹੁਣ ਕੱਲ ਕਿੱਥੇ ਜਾਣਾ ਫਿਰ ਦੱਸੀ ਅੰਜਲ ਕੱਲ ਆਪਾਂ ਜਾਣਾ ਨਾਨੀ ਜੀ ਦੇ ਘਰੇ ਸੋ ਜਿਹੜਾ ਨਾਨੀ ਜੀ ਦਾ ਘਰ ਹੈਗਾ ਨਾ ਧਰਮਸ਼ਾਲਾ ਉੱਥੇ ਕੀ ਕਹਿੰਦੇ ਚਿੰਤਪੁਰਨੀ ਲਾਗੇ ਹੈਗਾ ਸ਼ੀਤਲਾ ਮੰਦਿਰ ਲਾਗੇ ਸੋ ਹੁਣ ਕੱਲ ਆਪਾਂ ਉੱਥੇ ਚੱਲੇ ਆ ਸਾਰੇ ਜਾਣੇ ਫਿਰ ਆਪਾਂ ਉੱਥੇ ਦੋ ਤਿੰਨ ਦਿਨ ਰਵਾਂਗੇ ਤੇ ਆਪਾਂ ਵੇਖਾਂਗੇ ਕੋਈ ਘੁੰਮਣ ਵਾਲੀ
ਵਾਲੀ ਜਗ੍ਹਾ ਹੋਈ ਘੁੰਮਾਂਗੇ। ਵੇ ਆਪਾਂ ਬੋਮੇ ਪਿਕਨਿਕ ਸਪੋਟ ਵੀ ਜਾਣਾ ਵਾ ਤੇ ਚਿੰਤਪੁਰਨੀ ਮਾਤਾ ਮੰਦਿਰ ਮੱਥਾ ਵੀ ਟੇਕਣਾ ਵਾ। ਹੁਣ ਆਪਾਂ ਚੱਲੇ ਵੈਸੇ ਘਰੇ। A few moments later. ਗਾਇਜ਼ ਹੁਣ ਮੈਂ ਕਿੰਡਰ ਜੋਏ ਖਾ ਰਹੀ ਆ। ਖਾਣਾ ਇਹਨਾਂ ਨੂੰ ਚਾਹੀਦਾ। ਖਾ ਮੈਂ ਰਹੀ ਆ। ਪਰ ਆਪਾਂ ਇਹਨਾਂ ਨੂੰ ਚਾਕਲੇਟ ਦਿੱਤੀ ਸੀ। ਆਪ ਦੋਨਾਂ ਨੂੰ ਚਾਕਲੇਟ ਖਾ ਲਈ? कौन है ये लोग? कहां से आते हैं? वाह, बाकी डिनर रेडी हो रहा। हुन आपा डिनर करांगे। पहले किंडर जॉय खाइए। मेनू बहुत वधिया लगदा, कैंट लगदा। किंडर जॉय ते मैं खा लिया। टॉय इन्हां नू देता। देखो क्या निकला टॉय। किंडर जॉय दा ही शौक आ, टॉय दा नहीं। क्या निकला? एक और चीजी आई आपके लिए। कौन सा टॉय निकला है दिखाना? डड्डू फ्रॉग है? यस करना कछुआ। ए पानी ओ कुतिया इधर पीछे आ गए। ये है का किया? ये कौन है? ये टुल्लू है। अब ये लो सारे उनका तो नाम पता। भैया।